ਇੱਕ ਗਊ ਮਾਤਾ ਨੇ ਇੱਕ ਹੀ ਸਮੇਂ ਵਿੱਚ ਇੱਕ ਬਛੜਾ ਅਤੇ ਇੱਕ ਬਛੜੀ ਨੂੰ ਦਿੱਤਾ ਜਨਮ। ਨਕੋਦਰ ਵਿੱਚ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਵਿੱਚ ਇੱਕ ਗਾਂ ਮਾਤਾ ਨੇ ਆਪਣੇ ਬਛੜਾ ਅਤੇ ਇੱਕ ਬਛੜੀ ਨੂੰ ਜਨਮ ਦਿੱਤਾ ਹੈ। ਇਸ ਨੂੰ ਵੀ ਇੱਕ ਕੁਦਰਤ ਦਾ ਕ੍ਰਿਸ਼ਮਾ ਹੀ ਮੰਨਿਆ ਜਾ ਸਕਦਾ ਹੈ, ਜਿਸ ਦੇ ਨਾਲ ਨਕੋਦਰ ਸ਼ਹਿਰ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਵੀ ਭਗਵਾਨ ਕ੍ਰਿਸ਼ਨ ਦੀ ਇੱਕ ਵਡਿਆਈ ਹੀ ਹੈ ਜੋ ਇੱਕ ਗਾਂ ਮਾਤਾ ਨੇ ਇੱਕ ਹੀ ਸਮੇਂ ਇੱਕ ਬਛੜਾ ਅਤੇ ਇੱਕ ਬਛੜੀ ਨੂੰ ਜਨਮ ਦਿੱਤਾ ਹੈ। ਲੋਕਾਂ ਨੇ ਦੱਸਿਆ ਹੈ ਕਿ ਅੱਜ ਤੋਂ ਕਰੀਬ 10 ਸਾਲ ਪਹਿਲਾਂ ਵੀ ਇੱਕ ਗਾਂ ਨੇ ਇੰਝ ਹੀ ਇੱਕ ਬਛੜਾ ਅਤੇ ਇੱਕ ਬਛੜੀ ਨੂੰ ਜਨਮ ਦਿੱਤਾ ਸੀ। ਅੱਜ ਅਨਕੁਦਰ ਗਊ ਕ੍ਰਿਸ਼ਨਾ ਗਊਸ਼ਾਲਾ ਦੇ ਵਿੱਚ ਕੁਦਰਤ ਦਾ ਕ੍ਰਿਸ਼ਮਾ ਇੱਕ ਗਾਂ ਨੇ ਦੋ ਬੱਚਿਆਂ ਨੂੰ ਇਕੱਠਿਆਂ ਹੀ ਜਨਮ ਦਿੱਤਾ, ਜਿਹਦੇ ਵਿੱਚ ਇੱਕ ਗਾਂ, ਇੱਕ ਬੱਛੀ ਅਤੇ ਇੱਕ ਬੱਛਾ। ਇਹ ਤਾਂ ਹੀ ਕਲਯੁੱਗ ਵਿੱਚ ਪਰਮਾਤਮਾ ਦਾ ਕੁਦਰਤ ਦਾ ਕ੍ਰਿਸ਼ਮਾ ਹੀ ਗਿਣਿਆ ਜਾਂਦਾ ਹੈ, ਅਤੇ ਇਸੀ ਨੂੰ ਕੋਈ ਪਰਮਾਤਮਾ ਦੀ ਪ੍ਰਤਾਪ ਪ੍ਰਵੇਸ਼ ਹੀ ਕਹਿ ਸਕਦੇ ਹਾਂ ਕਿ ਗਊਸ਼ਾਲਾ ਦੇ ਵਿੱਚ ਕੋਈ ਰੱਬ ਦੇ ਰੂਪ ਦੇ ਵਿੱਚ ਇਹ ਦੋਵੇਂ ਜੀ ਜਿਹੜੇ ਆ ਉਹ ਆਏ ਆ, ਅਤੇ ਮਾਂ ਅਤੇ ਦੋਵੇਂ ਬੱਚੇ ਜਿਹੜੇ ਆ ਬਿਲਕੁਲ ਖੁਸ਼ਮੰਦ ਆ, ਰਾਜੀ ਬਾਜੀ ਆ। ਅੱਜ ਅਸੀਂ ਨਕੋਦਰ ਮਨੀ ਜੀ ਦੇ ਨਾਲ ਇਹ ਪੇਸ਼ ਕਰਦੇ ਹਾਂ ਬੱਚੇ।